अस्सलाम वालेकुम तुसा ना अपना खातरदार सैयद आले इमरान तुसा ने पसंदीदा प्रोग्राम टॉक इच हाजिर है। क्या हाल है जी? ठीक ठाक हो? बलो खैरी मेरी हो तखो ना जनाब। कैसी सोहनी पीली तसावी रुत जिहड़ी है ओ बड़ी सोहनी जोबन च है। ताने जी के रुत्तां चंगियां लड़ियां तां रुत्तां जे प्यार नहीं आवन मुहब्बतां नहीं आवन तां प्रीतां नहीं आवन तां सांझ नहीं आवन तां जिंदगी सोहनी गुजरनी है। तो असां भी सांझां तो मुहब्बतां मारियो इत्थे आए हां। तो अज असां कित्थे आए हां जी? असां आए हां जी रोखिया शरीफ। तो रोखिया शरीफ जिहड़ा तहसील गुजरखान ने कोल पढ़ाने कोल अच्छो तो पढ़ाने कोलों ही सड़क निकलनी है तो उत्थे ही है। तो इत्थे बहुत सोहनी नगरी है जी हजरत मीर कलां बादशाह सरकार रहमतुल्लाह अलैह नी उसने उत्थे भी जुड़सा इत्थे ने लोगों भी सोहनी मुलाकात करासा और खास तौर पर असाने बहुत प्यारे सजन शकील अंजम साहब भी जेडे असाने वो आए ना तो असाने स्वागत कर सन तो उन्होंने भी जोड़सा तुसा की। तो डोगियां विच वैसे तो तुसा को पता भाई इन्हां डोगियां च फिरन नहीं कोई देना क्योंकि फसलां बड़ियां डैडियां ना पर आने होने पठवार वास्ते जो बंदा काम करे उसकी फिर लोग आने ठीक है जी खैर है डोगे तो अच्छो फिर जुलिया फिर जुलने हैं। दसिया सी पे असाने सजन ना शकील अंजम ताने नी के सजना बाद मोहम्मद बख्शा कौन करे गमखारी ते सजन गम जिहड़ी आ गमखारी करने ते सदर नाल बढ़ने आ दुख सुख जी शकील सब क्या हाल है जी? अलहमदुल्लाह ठीक ठाक शाह जी। मैं हां पर रोखिया विच बहुत सारियां कोठियां विच चढ़ियां ना बैठका विच ना पर सक पता भाई तुसा अज लै अछने हो बैठका तुसा तकियां होणियां ते मैं ऐसा मरो मंजी बाहर डाणे आ ते बैठे आ बाहर मंजी डाणे ना अपना ही मजा आया शाह जी तको हां कैडी मकाम जाता सोना माहौल। अच्छा शकील अंजम साहब तुसा दसो भाई तुसा इत रोखिया शरीफ पढ़ने चलो जी बड़ी मेहरबानी। कितने अरसे तू इंग्लैंड चो? मैं शाह जी तकरीबन 15 साल हो गए। मैं 95 ना उत्थे आया इंग्लैंड ब्रैडफोर्ड ने शहर विच रोखिया ने बहुत सारे लोग महल इंग्लैंड अमरीका ज्यादा तकरीबन अद्धा ग्रां तकरीबन इंग्लैंड च कुछ हॉलैंड भी एक दो फैमिली हैं अमेरिका च भी हैं। शकील साहब और फिर साफत ने वाइनल भी तुसा उत्थे नुमाइंदगी करने हो और तुसा ना इल्मी अदबी और सकाफती कराना है सने चाचा जावेद निश्तर साहब असाने खेता पुठवार ने बड़े मन्ने पड़मन्ने शायर ना जी ते तुसा की शेरो अदब नाल उन्ना नी शौक होया है? बिल्कुल जी राजा जावेद निश्तर साहब माड़े चाचा वे और पुठवार ने बहुत अच्छे शायर है और उन्होंने कलाम भी बेशुमार शेरखाना पढ़िया ते और साढ़े वास्ते एजाज नहीं गल है कि बचपन सू मैं उन्होंने नाल अटैच हाँ ते उन्होंने शेरो शायरी की तकना सुनना तो नाल मिकी भी शौक हो गया तो थोड़ी बहुत कोशिश करी ना शायर ते ना ते थोड़ी बहुत कलमकारी करी ना। बिल्कुल। अच्छा तुसा को पता भाई अजकल हर दौर नहीं कोई बहुत सारिया तब्दीलियां छनियां ना ते अजकल इंटरनेट जैसे Gujarkhan2day.com है तुसा उथे ब्रैडफोर्ड ने नुमाइंदगी करने हो जी बिल्कुल ते तुसा ज्यादातर खबरां जिहड़ियां ने ओह किस तरह दियां बनाणे हो या कैसे सोर्स होणा तुसा ना? बिल्कुल जी Gujarkhan2day.com बरतानिया विच काफ़ी मशहूर है काफ़ी लोग इसकी विजिट करना है और दिन ब दिन बदनी भी और असं वास्ते Gujarkhan2day.com इस लिहाज न बड़ी अच्छी है
ਕਿ ਅਸਾਂ ਕਿ ਗੁਜਰ ਖਾਨ ਸਪੈਸ਼ਲੀ ਜਿਹੜੇ ਲੋਕ ਗੁਜਰ ਖਾਨ ਨੇ ਵੇ ਜਾਂ ਗਿਰਦੋ ਨਵਾਰ ਨੇ ਪਠਵਾਰ ਨੇ ਵੇ ਔਰ ਬੜੂ ਬੜੀ ਮਲੂਮਾਤ ਮਿਲਣੀ ਅਗਲਿਆਂ ਪਿਛਲਿਆਂ ਗ੍ਰਾਂ ਦੀ ਕੋਈ ਖਬਰ ਵੈ ਤਾਂ ਅਸਾਂ ਚੁੱਕੇ ਜਿਹੜਾ ਉੱਥੇ ਗੁਜਰਖਾਨੀ ਕਮਿਊਨਿਟੀ ਹੈ ਪਠਵਾਰਨੀ ਕਮਿਊਨਿਟੀ ਵੈ ਕੋਈ ਖੁਸ਼ੀ ਗਮੀ ਵੈ ਕੋਈ ਇਵੈਂਟ ਵੈ ਸ਼ਾਦੀ ਨਾ ਕੋਈ ਇਲਮੋ ਅਦਬ ਨਹੀਂ ਕੋਈ ਮਹਿਫਲ ਵੈ ਸ਼ੇਰ ਓ ਸ਼ਾਇਰੀ ਵੈ ਮੁਸ਼ਾਇਰੇ ਹੋਣ ਤਾਂ ਉਸਨੀ ਕਵਰੇਜ ਕਰਨ ਦੀ ਕੋਸ਼ਿਸ਼ ਕਰਨਾ ਹੈ ਤਾਂ ਜੇ ਇੱਥੇ ਨੇ ਆਮ ਕੀ ਪਤਾ ਲਗਾਇਆ ਬਾਈ ਬਰਤਾਨੀਆ ਵਿੱਚ ਬ੍ਰੈਡ ਫੋਰਡ ਕੀ ਹੋਣਾ ਪਿਆ ਕਿਉਂਕਿ ਬੜਾ ਜ਼ਰੂਰੀ ਹੋਣਾ ਤਾਂ ਕਿ ਲੋਕ ਜਿਹੜਾ ਨਾ ਜਾਣਨ ਔਰ ਅੱਜ ਕੱਲ੍ਹ ਵੈਬਸਾਈਟ ਪਰ ਜਿਹੜੀਆਂ ਅਖਬਾਰਾਂ ਉਹਨਾਂ ਨੇ ਬੜੀ ਕਾਫੀ ਅਹਿਮੀਅਤ ਹੈ। ਅੱਛਾ ਇਹ ਦੱਸੋ ਭਾਈ ਅਸਾਂ ਬਹੁਤ ਸਾਰੇ ਜਿਹੜੇ ਨੌਜਵਾਨ ਆ ਉਹ ਅੱਜ ਕੱਲ੍ਹ ਸਟੂਡੈਂਟ ਵੀਜ਼ੇ ਪਰ ਇੰਗਲੈਂਡ ਪੇ ਗਸ਼ਨੇ ਨਾ ਤਾਂ ਤੁਸੀਂ ਕਹਿ ਸਮਝਣੇ ਹੋ ਭਾਈ ਉਹ ਇੰਗਲੈਂਡ ਉੱਥੇ ਗੱਛ ਕੇ ਉਹਨਾਂ ਕਿ ਕੋਈ ਪੜ੍ਹਨੇ ਜ਼ਾਹਰੀ ਗੱਲ ਹੈ ਕਈ ਪੜ੍ਹਨੇ ਵਾਸਤੇ ਗਏ ਨਾ ਅਤੇ ਕਈ ਕਾਰੋਬਾਰ ਤਾਂ ਕਮ ਸ਼ਮੇ ਕੋਈ ਲੱਭਣਾ ਜਾਂ ਸੌਖੇ ਨੇ ਜਾਂ ਕਦੀ ਕਿਆ ਮੁਸ਼ਕਲਾਂ ਨਾ ਉਹਨਾਂ ਦੀ ਸ਼ਾਹ ਜੀ ਜਿੱਥੇ ਤੱਕ ਮੇਰਾ ਇਲਮ ਆ ਮੈਂ ਤਾਂ ਆਖਣਾ ਜਿਹੜੇ ਬੱਚੇ ਸਪੈਸ਼ਲੀ ਐਜ਼ ਅ ਸਟੂਡੈਂਟ ਜਾਣੇ ਸਿਰਫ ਇਹ ਮਾਇੰਡ 'ਚ ਕਿੰਨੇ ਤਾਂ ਜਾਣੇ ਕਿ ਮੈਂ ਆਲਾ ਐਜੂਕੇਸ਼ਨ ਵਾਸਤੇ ਜਾਂ ਮੇਰੇ ਖਿਆਲ 'ਚ ਉਹਨਾਂ ਕੀ ਤਾਂ ਅਸ਼ਨਾ ਚਾਹੀਦਾ ਔਰ ਬਹੁਤ ਬੜੀਆਂ ਦਰਸਗਾਹੀਆਂ ਸਾਡੇ ਮੁਲਕ ਨੇ ਜਿਤਨੇ ਵੀ ਬੜੇ ਲੀਡਰਾਂ ਨੇ ਉਹਨਾਂ ਨੇ ਬੱਚੇ ਉੱਥੇ ਵੇ ਪੜ੍ਹਨੇ ਤਾਂ ਬਿਲਕੁਲ ਜਾਣਾ ਚਾਹੀਦਾ ਤਾਂ ਲੇਕਿਨ ਕੁਝ ਬੱਚੇ ਵੀ ਜਿਹੜੇ ਉਹ ਸਿਰਫ ਇਹ ਜ਼ਹਿਨ 'ਚ ਕਿ ਨਹੀਂ ਤਾਂ ਜਾਣੇ ਬਾਈ ਐਜ਼ ਏ ਸਟੂਡੈਂਟ ਅਸਾਂ ਜਾ ਸਾਂ ਉੱਥੇ ਤਾਂ ਅਸਾਂ ਉੱਥੇ ਸੈਟਲ ਹੋਈ ਜਾ ਸਾਂ ਉੱਥੇ ਕੰਮ ਪੇ ਕਰ ਸਾਂ ਤਾਂ ਮੇਰਾ ਨਹੀਂ ਖਿਆਲ ਕਿ ਉਹਨਾਂ ਕੀ ਜਾਣਾ ਚਾਹੀਦਾ ਕਿਉਂਕਿ ਵੀਜ਼ਾ ਲਵਾਉਣਾ ਉਹਨਾਂ ਵਾਸਤੇ ਉੱਥੇ ਹਾਲਾਤ ਬੜੇ ਹਾਂ ਅਗਲੇ ਸਾਹਮਣੇ ਕਿ ਕੋਈ ਉੱਥੇ ਹਾਲਾਤ ਆਖਣੇ ਥੇ ਵੇ ਲੇਕਿਨ ਉੱਥੇ ਯਕੀਨ ਕਰੋ ਕੋਈ ਬੰਦਾ ਆਪਣਾ ਆਪ ਹੀ ਸਾਂਭੀ ਕਹਿੰਦਾ ਤਾਂ ਉਹੀ ਬੜੀ ਗੱਲ ਹੈ। ਅੱਜ ਕੱਲ੍ਹ ਪੂਰੀ ਦੁਨੀਆ ਨੇ ਹਾਲਾਤ ਤੁਸੀਂ ਪਤਾ ਹੀ ਆ ਬੜੇ ਮੁਸ਼ਕਲ ਹੈ ਤਾਂ ਮੈਂ ਆਖਣਾ ਸੋਚੀ ਸਮਝੀ ਤਾਂ ਕੋਈ ਕਦਮ ਉਠਾਉਣਾ ਚਾਹੀਦਾ ਬਿਲਕੁਲ ਜੀ। ਅੱਛਾ ਇਹ ਦੱਸੋ ਭਾਈ ਅਸਾਂ ਬਹੁਤ ਸਾਰੇ ਲੋਕ ਕਿਉਂਕਿ ਬ੍ਰੈਡ ਫੋਰਡ 'ਚ ਖਿੱਤਾ ਪਠਵਾਰ ਜਿਹੜਾ ਵਾ ਉਹ ਵਸਣਾ ਰਸਣਾ ਵੈ ਆਜ਼ਾਦ ਕਸ਼ਮੀਰ ਨੇ ਲੋਕ ਨਾ ਔਰ ਖਾਸ ਤੌਰ 'ਤੇ ਖੈਬਰ ਪਖਤੂਨਖਵਾ ਨੇ ਵੀ ਜਿਹੜੇ ਨਾ ਪਠਾਣਾ ਨੇ ਬੜੀ ਉੱਥੇ ਤਾਦਾਦ ਹੈ ਔਰ ਹਰ ਤਰ੍ਹਾਂ ਨੇ ਜਿਹੜੇ ਨਾ ਉੱਥੇ ਨੇ ਸਾਨੂੰ ਜ਼ਿਆਦਾਤਰ ਜਿਹੜੇ ਅਸਾਂ ਨੇ ਪਾਕਿਸਤਾਨੀ ਕਮਿਊਨਿਟੀ ਉਸਨੇ ਕਿਹਾ ਮਿਸਾਇਲ ਨਾ ਉੱਥੇ ਸਰ ਜੀ ਅੱਜ ਕੱਲ੍ਹ ਜ਼ਿਆਦਾ ਕੰਮਾਂ ਨੇ ਮਿਸਾਇਲ ਉੱਥੇ ਪ੍ਰਾਪਰਟੀ ਦੀਆਂ ਕੀਮਤਾਂ ਬਹੁਤ ਜ਼ਿਆਦਾ ਉੱਪਰ ਚਲੀਆਂ ਹੈਗੀਆਂ ਤਾਂ ਕੰਮ ਮਿਲਣੇ ਬੜੇ ਔਖੇ ਵੇ ਕੋਈ ਸਕਿੱਲਡ ਬੰਦੇ ਜਿਹੜੇ ਹੋਣ ਉਹਨਾਂ ਕਿਤੇ ਕੰਮ ਮਿਲ ਹੀ ਸਕਣਾ ਲੇਕਿਨ ਆਮ ਜਿਹਨਾਂ ਨੇ ਕੋਈ ਬੱਚਿਆਂ ਨੇ ਕੋਈ ਐਜੂਕੇਸ਼ਨ ਨਾ ਵੀ ਸਪੈਸ਼ਲੀ ਬਹੁਤ ਬੜਾ ਫੈਕਟਰ ਆ ਅਸਾਂ ਚੁੱਕ ਦਿਹਾਤੀ ਮਾਹੌਲ ਆ ਸਾਡਾ ਐਜੂਕੇਸ਼ਨ ਸਾਡੀ ਐਡੀ ਹੋਣੀ ਕੋਈ ਤਾਂ ਅਸਾਂ ਉੱਥੇ ਕਮਿਊਨਿਟੀ ਕਾਫੀ ਮਿਸਾਇਲ ਨਾਲ ਸ਼ਿਕਾਰ ਹੈ ਸਾਰਿਆਂ ਤੋਂ ਬੜਾ ਮਸਲਾ ਲੈਂਗੁਏਜ ਨਾਲ ਆ ਸਾਡੇ ਬੱਚੇ ਉੱਥੇ ਨੀ ਮਾਹੌਲ ਕੀ ਨਹੀਂ ਸਮਝ ਸਕਣਾ ਕੁਝ ਅਰਸਾ ਲੈਂਗੁਏਜ ਨਹੀਂ ਬੋਲੀ ਸਕਣਾ ਤਾਂ ਮੈਂ ਤਾਂ ਆਖਣਾ ਮਸਟ ਹੈ ਕਿ ਇੰਗਲਿਸ਼ ਉੱਥੇ ਚਾਹੀਦੀ ਹੈ ਤਾਂ ਇੰਗਲਿਸ਼ ਤੁਸਾਂ ਨੇ ਜ਼ਬਾਨ ਹੈ ਉੱਥੇ ਉਹਨਾਂ ਨੇ ਕੌਮੀ ਜ਼ਬਾਨ ਹੈ ਮਾਦਰੀ ਜ਼ਬਾਨ ਵੀ ਹੈ ਤਾਂ ਲੈਂਗੁਏਜ ਤੁਸੀਂ ਅਸ਼ਨੀ ਹੋ ਸੀ ਅੰਗਰੇਜ਼ੀ ਜਿਹੜੀ ਹੈ ਉਸਕੀ ਕਿਉਂਕਿ ਅੱਜ ਕੱਲ੍ਹ ਜਿਹੜੇ ਬਰਤਾਨੀਆ ਨੇ ਨਵੇਂ ਕਾਨੂੰਨ ਆਏ ਨੇ ਉਸ ਮੁਤਾਬਕ ਜਿਹੜੀ ਹੈ ਉਹ ਲੜਕੀਆਂ ਨੇ ਉਮਰ 18 ਤੋਂ 21 ਕਰ ਦਿੱਤੀ ਹੈ ਔਰ ਇਸ ਤੋਂ ਇਲਾਵਾ ਅੰਗਰੇਜ਼ੀ ਵੀ ਜਿਹੜੀ ਹੈ ਉਹ ਵੀ ਜ਼ਰੂਰੀ ਤਾਂ ਕਿ ਜ਼ਾਹਿਰੀ ਗਲਤ ਸੋਥਾ ਗਛੋ ਫਿਰ ਤੁਸੀਂ ਪਤਾ ਤਾਂ ਹੀ ਮਿਸਾਇਲ ਪੈਦਾ ਹੋਣੇ ਕਿ ਜਿਹੜਾ ਲੜਕੀ ਆ ਉਹ ਮਾਡ ਹੈ ਲੜਕਾ ਜਿਹੜਾ ਲੜਕਾ ਮੋਡ ਸੀ ਕੁੜੀ ਇੱਥੇ ਨਹੀਂ ਜਿਹੜੀ ਹੈ ਇਸੇ ਤਰ੍ਹਾਂ ਜੀ ਜੀ ਬਿਲਕੁਲ ਇਸੇ ਤਰ੍ਹਾਂ ਅੱਜ ਕੱਲ੍ਹ ਤੁਸੀਂ ਪਤਾ ਸੀ ਇਹ ਮੰਗੇਤਰਾਂ ਵਾਸਤੇ ਜਿਹੜਾ ਬੱਚੇ ਸ਼ਾਦੀ ਕਰੀ ਤੇ ਜਾਣਾ ਚਾਹੇ ਲੜਕੀ ਜਾਂ ਚਾਹੇ ਲੜਕਾ ਉਹਨਾਂ ਵਾਸਤੇ ਇੰਗਲਿਸ਼ ਸਪੋਕਨ ਟੈਸਟ ਉਹ ਲਾਜ਼ਮੀ ਹੋ ਗਿਆ ਅੱਜ ਕੱਲ੍ਹ ਤੁਸੀਂ ਸੈਕੇਸ ਜਮ੍ਹਾਂ ਕਰਾਉਣੇ ਆ ਉੱਥੇ ਸਾਰਿਆਂ ਤੋਂ ਪਹਿਲਾਂ ਤੁਸੀਂ ਕਿ ਸਰਟੀਫਿਕੇਟ ਹੋਣਾ ਚਾਹੀਦਾ ਬਾਈ ਤੁਸਾਂ ਕਿ ਕਿਸੇ ਹੱਦ ਤੱਕ ਇੰਗਲਿਸ਼ ਉਹ ਅਸ਼ਨੀ ਚਾਹੀਦੀ ਹੈ ਤਾਂ ਤੁਸੀਂ ਕਿ ਉਹ ਸਰਟੀਫਿਕੇਟ ਮਿਲਣਾ ਤਾਂ ਇਸ ਤੋਂ ਬਾਅਦ ਤੁਸੀਂ ਕਿ ਵੀਜ਼ੇ ਨੇ ਜਿਹੜੇ ਔਰ ਕੁਆਲੀਫਾਈ ਪੂਰੇ ਕਰਨੇ ਪੈਣੇ ਤਾਂ ਤੁਸਾਂ ਨੂੰ ਵੀਜ਼ਾ ਲੱਗਣਾ ਬਿਲਕੁਲ ਸਹੀ ਮਾੜੀ ਕੋਸ਼ਿਸ਼ ਸੀ ਭਾਈ ਅਸਾਂ ਕਿਉਂਕਿ ਲੋਕਾਂ ਕੀ ਥੋੜ੍ਹਾ ਨੌਲੇਜ ਵੀ ਦਈਏ ਤਾਂ ਕਿ ਤੁਹਾਨੂੰ ਜਿਹੜਾ ਵੈ ਤਾਂ ਨਵੀਂ ਜਿਹੜੀ ਗਵਰਨਮੈਂਟ ਆਈ ਹੈ ਅਸਾਂ ਨੇ ਸਈਦਾ ਵਾਰਸੀ ਸਾਹਿਬ ਆ ਜਿਹੜੇ ਨੇ ਉਹ ਵੀ ਤਾਂ ਉਹ ਕੋਈ ਪਾਕਿਸਤਾਨੀਆਂ ਵਾਸਤੇ ਕੋਈ ਨਰਮ ਗੋਸ਼ਾ ਰੱਖਣੇ ਨਹੀਂ ਜਾਂ ਕੋਈ ਕਰਨਾ ਚਾਹੁੰਦੇ ਨਾ ਬਿਲਕੁਲ ਅਸਾਂ ਕੀ ਬੜੀ ਖੁਸ਼ੀ ਆ ਔਰ ਅਸਾਂ ਕੀ ਸਈਦਾ ਵਾਰਸੀ ਉੱਪਰ ਫਖਰ ਵੀ ਉਹਨਾਂ ਨਾਲ ਵੀ ਤਲਕ ਪਠਵਾਰ ਨਾਲ ਆ ਔਰ ਉਹ ਬਰਤਾਨੀਆ ਨੇ ਜਿਸ ਜਿਹੜੀ ਇਹ ਹੁਕਮਰਾਨ ਪਾਰਟੀ ਹੈ ਟੋਰੀ ਜੇ ਕੰਜ਼ਰਵੇਟਿਵ ਉਸਨੀ ਉਹ ਚੇਅਰਮੈਨ ਵੀ ਆ ਔਰ ਬੜੀ ਪਾਵਰਫੁੱਲ ਹਨ ਔਰ ਵਾਕਿਅਤਨ ਉਹਨਾਂ ਨੇ ਹਾਲ ਹੀ 'ਚ ਹੀ ਉਹਨਾਂ ਦੌਰਾ ਕੀਤਾ ਪਾਕਿਸਤਾਨ ਨਾਲ ਔਰ ਉਹ ਕੁਝ ਕਰਨਾ ਚਾਹੁੰਦੇ ਜੇ ਕੋਈ ਮਿਸਾਇਲ ਹੱਲ ਹੋਣ ਸੈਲਾਬ ਜ਼ਦਗਾਨ ਵਾਸਤੇ ਵੀ ਤਸਵੀਰਾਂ ਨੇ ਤਹਿਤ ਵੀ ਜੜਾ ਬਿਲਕੁਲ ਬਿਲਕੁਲ ਤੇ ਸ਼ਕੀਲ ਸਾਹਿਬ ਫਿਰ ਇਹ ਸੋਹਣਾ ਮੌਸਮ ਸੋਹਣੀ ਰੁੱਤ ਸਹੀ ਤੇ ਸੋਹਣੀ ਰੁੱਤ ਜਿਹੜਾ ਸ਼ਾਇਰ ਬੈਠਾ ਹੋਵੇ ਤਾਂ ਉਸਨੇ ਲਫ਼ਜ਼ ਜਿਹੜੇ ਨੇ ਖੁਦ ਬਖੁਦ ਨਿਕਲਨੇ ਨਾ ਤੇ ਉਹ ਉੱਥੇ ਤਾਂ ਜਿਹੜੇ ਵਾਲੇ ਤਖਣੇ ਵਾਲੇ ਨਾ ਉਹ ਬੇਕਰਾਰ ਨਾ ਭਾਈ ਸ਼ਾਹ ਸ਼ਕੀਲ ਅੰਜਮ ਅਨਤਾਰ ਸ਼ਾਇਰ ਨਹੀਂ ਅਸੀਂ ਇਧਰ ਕਰਾਇਆ ਜਿੱਥੇ ਤੱਕ ਸ਼ਾਇਰੀ ਨਾਲ ਤਲਕ ਆ ਤਾਂ ਇਸ ਮਾਹੌਲ ਨਾਲ ਤਲਕ ਤੁਸੀਂ ਕੀਤਾ ਯਕੀਨ ਕਰੋ ਪਰਦੇਸ਼ 'ਚ ਇਸ ਚੀਜ਼ ਨੀ ਬੜੀ ਕਮੀ ਮਹਿਸੂਸ ਹੋਣੀ ਇਹਨਾਂ ਆੜੀਆਂ ਤਾਂ ਬਾੜੀਆਂ ਨਾ ਇਹਨਾਂ ਟੋਇਆਂ ਤਾਂ ਟਿੱਬਿਆਂ ਨਾ
ਇਹਨਾਂ ਤੂਤਾਂ ਤੇ ਕਿਕਰਾਂ ਨੇ, ਇਹਨਾਂ ਨਾਲ ਵੀ ਅਸਾਂ ਕੀ ਮੰਦਾ ਲੱਗਣਾ, ਔਰ ਇਹ ਚੀਜ਼ ਅਸਾਂ ਕੀ ਇਹ ਬੜੀ ਕਮੀ ਮਹਿਸੂਸ ਹੋਣੀ। ਤੇ ਉਹ ਮੈਂ ਕੁਝ ਅਰਸਾ ਪਹਿਲੇ ਨਵਾਂ ਨਵਾਂ ਗਿਆ ਹਾਂ ਤਾਂ ਇਹਨਾਂ ਚੀਜ਼ਾਂ ਕੀ ਮੱਦੇ ਨਜ਼ਰ ਰੱਖੀ ਤਾਂ ਇੱਕ ਸ਼ੇਰ ਮਾੜੇ ਜ਼ਹਿਨ 'ਚ ਆਇਆ ਤਾਂ ਉਹ ਮੈਂ ਥੋੜ੍ਹੀ ਜਿਹੀ ਕਲਮਕਾਰੀ ਕੀਤੀ। ਬਈ ਆਪਣੇ ਵਤਨੇ ਅਜ਼ੀਜ਼ ਦੀਆਂ ਕੀ ਰੀਸਾਂ, ਆਪਣੇ ਵਤਨੇ ਅਜ਼ੀਜ਼ ਦੀਆਂ ਕੀ ਰੀਸਾਂ, ਹਰ ਕੋਈ ਬੋਲਦਾ ਆਪਣੀ ਜ਼ੁਬਾਨ ਐਸੀ, ਇਹ ਖੇਤ ਖਲਿਆਣ ਤੇ ਬਾਗ ਆਪਣੇ ਫੁੱਲਾਂ ਗੁੱਲਾਂ ਅੰਦਰ ਬੜੀ ਜਾਨ ਐਸੀ। ਬਾਈ ਕਿੱਥੋਂ ਲੋੜਾਂ ਇਹ ਸੰਗੀਤ ਯਾਰ ਬੇਲੀ, ਉੱਤੇ ਹੋਟਲ ਕੋਈ ਮਿਲਦਾ ਦੁਕਾਨ ਐਸੀ, ਇੰਗਲੈਂਡ ਪਹੁੰਚ ਸ਼ਕੀਲ ਤੇ ਪਤਾ ਚੱਲਿਆ ਚੰਗਾ ਦੇਸ ਆਪਣਾ ਪਾਕਿਸਤਾਨ ਐਸੀ। ਜ਼ਾਹਰੀ ਗੱਲ ਹੈ ਜੀ, ਤੁਸੀਂ ਰੁਜ਼ਗਾਰ ਫਰੋਗ ਨੇ ਹੋ ਤਾਂ ਆਪਣੇ ਘਰਾਂ ਵਾਸਤੇ ਕੰਮ ਕਰਨੇ ਹੋ ਤਾਂ ਬੜੀਆਂ ਜ਼ਰੂਰੀ। ਤਾਂ ਕੋਈ ਮੁਲਕੀ ਸਤਹ ਪਰ ਵੀ ਕੋਈ ਲਿਖਿਆ, ਕਿਉਂਕਿ ਜਿਹੜਾ ਇੱਥੇ ਤੁਸੀਂ ਅਛਨੇ ਹੋ ਮੱਛਰ, ਗੈਸ, ਬਿਜਲੀ, ਰੌਲਾ, ਇਸ ਤਰ੍ਹਾਂ ਦੀ ਕੋਈ ਸ਼ਾਇਰੀ ਕੋਈ ਕੀਤੀ ਹੈ? ਸ਼ਾਇਰੀ ਤਾਂ ਹੈ ਥੋੜ੍ਹੀ ਬਹੁਤੀ ਸ਼ਾਇਰ ਜੀ, ਲੇਕਿਨ ਜ਼ਬਾਨੀ ਕੋ ਨਹੀਂ ਯਾਦ, ਉਹ ਕੋਈ ਪ੍ਰਚਾਰ ਸ਼ਾਇਰ ਰੱਖੇ ਆਉਣੇ ਹੋਣੇ ਨੇ, ਪਰ ਸ਼ਾਇਰਾਂ ਨੇ ਜੇਬਾਂ ਵੀ ਜਿਹੜਾ ਵੈ ਉਹ ਕੋਈ ਨਾ ਕੋਈ ਪੁਰਜ਼ਾ ਪਿਆ ਹੋਣਾ ਵੈ ਕੋਈ ਟੁੱਕ ਟੋਟੇ। ਚਲੋ ਇੱਕ ਵਤਨੇ ਵਾਲੇ ਨਾਲ ਮੈਂ ਕੁਝ ਅਰਸਾ ਪਹਿਲੇ ਇੱਕ ਚੀਜ਼ ਲਿਖੀ ਸੀ ਜੋ ਸ਼ਾਇਦ ਕੋਈ ਮੈਂ ਤੁਹਾਨੂੰ ਕਿਸ ਤਰ੍ਹਾਂ ਅੱਜ ਕੱਲ੍ਹ ਨੇ ਲਾਤ ਉੱਪਰ ਹਰ ਬੰਦੇ ਨੇ ਦਿਲ ਕਰਨਾ ਕਿ ਮੁਰਕੀ ਲਾਤ ਉੱਪਰ ਕੋਈ ਗੱਲ ਕਰਾਂ, ਅਤੇ ਸ਼ੇਰ ਅਰਜ਼ੇ ਅੱਲਾ ਖੈਰ ਕਰੇ ਹੇ ਕੀ ਹੋਈ ਰਿਹਾ, ਅੱਲਾ ਖੈਰ ਕਰੇ ਹੇ ਕੀ ਹੋਈ ਰਿਹਾ, ਮਿੱਠੀ ਨੀਂਦ ਇੱਥੇ ਹਰ ਕੋਈ ਸੋਈ ਰਿਹਾ, ਵਿੱਚ ਨਫ਼ਰਤਾਂ ਦੇ ਦੁਸ਼ਮਣ ਬੋਈ ਰਿਹਾ, ਮੂਲੀ ਗਾਜਰ ਵਾਂਗ ਅਸਾਂ ਨੂੰ ਕੋਈ ਰਿਹਾ, ਗਈਆਂ ਲੁੱਟੀਆਂ ਖੁਸ਼ੀਆਂ ਗੁਲਿਸਤਾਨ ਦੇ, ਹੈ ਸੀ ਅਮਨ ਸਕੂਨ ਹਰ ਪਾਸੇ, ਹੁਣ ਹੋਇਆ ਖੂਨ ਹੀ ਖੂਨ ਹਰ ਪਾਸੇ, ਦੁਸ਼ਮਣ ਆ ਗਿਆ ਸਾਡੇ ਘਰ ਅੰਦਰ, ਹਰ ਕੂਚੇ ਤੇ ਗਲੀ ਬਾਜ਼ਾਰ ਅੰਦਰ, ਗਈਆਂ ਲੁੱਟੀਆਂ ਖੁਸ਼ੀਆਂ ਗੁਲਿਸਤਾਨ ਦੀ। ਬੜਾ ਸੋਹਣਾ। ਅੱਗੇ ਆਖਿਆ ਸਾਡੇ ਲੀਡਰਾਂ ਨੂੰ ਸਾਡੀ ਫਿਕਰ ਕੋਈ ਨਹੀਂ, ਇਲਾਮਾ ਫਿਕਰੀਆ ਸਹੀ, ਸਾਡੇ ਲੀਡਰਾਂ ਨੂੰ ਸਾਡੀ ਫਿਕਰ ਕੋਈ ਨਹੀਂ, ਸ਼ਰਮ ਇਹਨਾਂ ਨੂੰ ਹਾਲੇ ਤਿਕਰ ਕੋਈ ਨਹੀਂ, ਆਟੇ ਚੀਨੀ ਤੇ ਗੈਸ ਨਹੀਂ ਹੋਈ ਕਿੱਲਤ, ਲੋੜਦੀ ਬਿਜਲੀ ਨੂੰ ਪਈ ਵਿਚਾਰੀ ਮਿਲਤ, ਗਈਆਂ ਲੁੱਟੀਆਂ ਖੁਸ਼ੀਆਂ ਗੁਲਿਸਤਾਨ ਦੀਆਂ। ਆਖਰ 'ਚ ਹੱਥ ਉਠਾ ਕੇ ਮੰਗੋ ਦੁਆ ਸਾਰੇ, ਕਰੋ ਕਾਇਮ ਇਤਿਹਾਦ ਪਰ ਆ ਸਾਰੇ, ਆਖਰਕਾਰ ਜਿੱਤ ਸਾਡੀ ਸ਼ਕੀਲ ਹੋ ਸੀ, ਸਦਕੇ ਨਬੀ ਦੇ ਦੁਸ਼ਮਣ ਜ਼ਲੀਲ ਹੋ ਸੀ, ਉਸਨ ਰੌਣਕਾਂ ਬਾਲ ਪਾਕਿਸਤਾਨ ਦੀਆਂ, ਗਈਆਂ ਲੁੱਟੀਆਂ ਖੁਸ਼ੀਆਂ ਗੁਲਿਸਤਾਨ ਦੀਆਂ। ਦੇਖੋ ਜੀ, ਸ਼ਾਇਰ ਜਿਹੜਾ ਵਾ ਉਹ ਉਮੀਦ ਨਹੀਂ ਗੱਲ ਕਰਨਾ ਵਾ, ਔਰ ਹਜ਼ਰਤ ਅਲਾਮਾ ਇਕਬਾਲ ਵੀ ਉਮੀਦ ਨਹੀਂ ਗੱਲ ਕੀਤੀ, ਔਰ ਤੁਸੀਂ ਨੌਜਵਾਨ ਆ, ਜ਼ਰੂਰ ਜ਼ਾਹਿਰੀ ਗੱਲ ਹੈ ਜੀ ਕਿ ਅਸਾਂ ਨੇ ਮੁਲਕ ਜਿਹੜਾ ਵਾ ਉਹ ਅਮਨ ਤੇ ਇਸਨੇ ਸਨੇਹ ਤੇ ਸ਼ਕੀਲ ਸਾਹਿਬ, ਬੜੀ ਖੁਸ਼ੀ ਹੋਈ, ਔਰ ਖਾਸ ਤੌਰ 'ਤੇ ਇੱਥੇ ਅਸਾਂ ਬੈਠੇ ਹਾਂ, ਤਾਂ ਕੋਈ ਹੋਰ ਕੋਈ ਐਸੀ ਚੀਜ਼ ਜਿਹੜੀ ਤੁਸੀਂ ਅਸਾਂ ਨੇ ਤੱਕਣੇ ਵਾਲੇ ਕੋਈ ਦੱਸਣੇ ਹੋ, ਕੋਈ ਆਪਣੀ ਖਾਸ ਤੌਰ ਉੱਪਰ ਕੋਈ ਅਸਾਂ ਨੇ ਪੈਗਾਮ ਕੋਈ ਸੁੱਖ ਸੁਨੇਹਾ? ਬੜੀ ਮਿਹਰਬਾਨੀ ਸ਼ਾਹ ਜੀ, ਤੁਸੀਂ ਇੱਥੇ ਅੱਜ ਸਾਡੇ ਗ੍ਰਾਂ ਆਇਓ, ਅਸਾਂ ਤੁਹਾਨੂੰ ਸਾਰੀ ਟੀਮ ਨੇ ਸ਼ੁਕਰੀਆ ਅਦਾ ਕਰਨਾ ਆ। ਤਾਂ ਮੈਂ ਇੱਕ ਪੈਗਾਮ ਇਹ ਦੇਸਾਂ ਕਿ ਵਕਤ ਨਹੀਂ ਕਦਰ ਕਰਨੀ ਚਾਹੀਦੀ ਅਸਾਂ ਕਿ, ਸਪੈਸ਼ਲੀ ਮੈਂ ਤਾਂ ਕਿਹਾ ਕਿ ਇੱਥੇ ਸਾਡੀ ਕੋਈ ਵੀ ਤਕਰੀਬ ਹੈ, ਕੋਈ ਵੀ ਚੀਜ਼ ਹੈ, ਅਸਾਂ ਵਕਤ ਨਾਲ ਬੜੀ ਬੇਦਰਦੀ ਨਾਲ ਇਸਤੇਮਾਲ ਕਰਨਾ।